वाले तरह इम्तिहान दसने हैं। मक्के चले गए, मक्के नमरूद है, मैं सारा छोड़ देता है, काबल की हिस्ट्री भी पढ़ता तो बड़ा वक्त चाहिए, मक्के तो भी सारा नहीं पढ़ रहे, कुछ जुमला मेज पर पढ़ना। नमरूद तो जान दो भाई, कुछ बंदा जिन्हें खुदाई दावा की थे उन्होंने भी नमरूद, वो अपने आप खुदा दे तक्कर वरूर दौलत फरवानी। अल्लाह ने पूछा कि इब्राहिम हिजरत करके थे आगे, लेकिन एक तेरी इश्क वाले मंजिल पूरी नहीं हुई, फिर अल्लाह की करना है, फरमाया इस टाइम मैं नमरूद की करता है, मेरा अल्लाह इस टाइम पे नमरूद अपने दुश्मन ने कत्ल कर दे, फरमाया फिर की वो वक्त है जा लगा जा नमरूद ने जाके वे आंख ठक पा गया आपको झूठा खुदा जनाब इब्राहिम। अच्छा मेरा अल्लाह, अगर मैं इस टाइम जाके आखांगा झूठा खुदा है तो वो तो एक तब प्यार करे, वो तो मैं मार देवेगा। फरमाया फिर इश्क जान नहीं था मंगता है, जनाब इब्राहिम अलैहि सलाम आए ऐ देखे देश की पहली मंजिल पूरी होने लगी तो मैं दूसरी शुरू करने लगा। जनाब इब्राहिम अलैहि सलाम आए नमरूद बंदा ने कतना कलम करवा रहा सी ते इन तलवारा ने शायद आके जनाब इब्राहिम की आंखें चाक पा क्या देने ओए तू झूठा खुदा है ते तू लानती है ते बंदे ना मरवा सच्चा खुदा वो वाहदो ला शरीक है ते उस वेख्या हो सके इब्राहिम तेरी जुगत दी हद नहीं हो गई, बंदा कंजूस हो सी जेड़ा मजलिस च बैठ के ते फजाइल सुन के हुसैन बादशाह दे हुसैन दी अखवा के ते फिर जुबान नु हलावे नहीं हो नहीं सकदा। उसने क्या इब्राहिम इतनी जुर्रत तेरी तलवारा ने शायद आके ते मेरी अख च अख पा गया था मैं इतने तेरी जुर्रत तन डर नहीं लगे मेरे को। इब्राहिम अख च अख पा गया ने ना वो तू हिट क्यों है जब वो तना इश्क हो जाए ना फिर एक नहीं 9 लाख भी हो गए ते बंदा नहीं मरता। इश्क हो जावे फिर सामने भावे 9 लाख हो फिर बंदा नहीं जचता। एक पहले मंजिल, दूसरा अल्लाह ने इम्तिहान लिया जान का, जान देना बड़ा कोई है तो मुझे तैयार हर बंदे में जिंदगी प्यारी है, ये जान देना भी इश्क की एक मंजिल है। जो जंजीर मारते हैं अपना खून कटते हैं जो नजराना पेश करते हैं शरीफी नहीं है, इश्क की मंजिल है। और मैं तुम दस देना भी इश्क की मंजिल कि मैं अल्लाह ने इम्तिहान लिया जान का, जिस वक्त जान का इम्तिहान लिया तो फिर इब्राहिम उदे च भी होके पास कि मैं इम्तिहान लिया जिस वक्त नमरूद ने आख्या तू झूठा खुदा है उस अगर लो इस मेरी तौहीन की थी ते इस नु चाह के अग च सट दियो। नवा मेला दे अंदर है उसने अग दा बंदोबस्त कीता, गल तो सारे सुनी कुरान दा वाकया वे नवा मेला च उसने अग बाल के उस अगे इब्राहिम नु चाह के अग च सट दियो, इधर इब्राहिम नु सटन ते तैयार ही उरने उधर नवा मेला च अग है जनाब ते आवाम नस रही है ते चरित पुरिंद हर शह नस रही है ते सारे मखलूक अग तो दूर जा रही है, जनाब सारे दूर जा रहे ने एक छोटा जे परिंदा कुरान ने आखे हुदुद दा नाम है सारे नस रहे ने ते को अकल पास आ रहे ਉਹਦੇ ਕੋਲੋਂ ਬਾਕੀਆਂ ਪੁੱਛਿਆ ਪਰ ਸਾਰੇ ਆਵਾਮ ਨਸਤੇ ਪਈ ਹੈ ਤੂੰ ਇੱਥੇ ਕਿਉਂ ਆ ਰਹੇ, ਉਸ ਅਕਲ ਜਿਹੜਾ ਉਹ ਟਾਈਮ ਨਸ ਜਾਵੇ ਫਿਰ ਉਹ ਸੱਚਾ ਆਸ਼ਿਕ ਨਹੀਂ ਆਉਂਦਾ। ਆਬਾਦ ਹੋ ਯਾ ਮਿਹਰਬਾਨੀ ਜਿਹੜੇ ਬੋਲ ਕਰੋ ਤੂੰ ਕੀ ਕਰੇਂਗਾ, ਉਸ ਅਕਲ ਮੈਂ ਆਪਕੋ ਜਾਵਾਂਗਾ, ਉਸ ਅਕਲ ਤੂੰ ਕੱਲੇ ਹੈ, ਉਸ ਅਕਲ ਉਹ ਨੀਅਤ ਵੇਖਦਾ ਹੈ ਸ਼ਿਕਤ ਨਹੀਂ ਵੇਖਦਾ, ਮੇਰੀ ਨੀਅਤ ਠੀਕ ਹੈ। ਉਹਨਾਂ ਕਿਹਾ ਤੇਰੀ ਕੀ ਨੀਅਤ ਹੈ ਨਵਾਂ ਮੇਲਾ ਚ ਆ ਕੇ ਤੇ ਤੂੰ ਐਡਾ ਸਾਰਾ ਮੈਂ ਤੇ ਤੂੰ ਕਿਵੇਂ ਆਗ ਨੂੰ ਜਾਵੇਂਗਾ ਹਰ ਕੁਝ ਦੀ ਪਾਣੀ ਨਾਲ ਤੇ ਪਾਣੀ ਕਿਤੇ ਹੋ ਸਕਦਾ ਤੂੰ ਮੈਂ ਕਤਰਾ ਪਾਣੀ ਦਾ ਲੈ ਲੈਣਾ, ਉਹਨਾਂ ਆਖਿਆ ਇੱਕ ਕਤਰੇ ਦੇ ਨਾਲ ਨਵਾਂ ਮੇਲਾ ਚ ਆ ਕੇ ਤੇ ਕਿਵੇਂ ਆਗ ਨੂੰ ਜਾਵੇਂਗਾ, ਪੂਰਾ ਹਫਤੇ ਦਾਲ ਜੋ ਦਾਲ ਘੱਟ ਹੋ ਗਈ ਗੱਲ ਮੈਂ ਵੱਡੀ ਜਿਲ੍ਹਾ ਵਾਲਾ ਕਰਨ ਲੱਗਾ, ਉਸ ਆਖਿਆ ਮੈਨੂੰ ਪਤਾ ਹੈ ਮੇਰੇ ਇੱਕ ਕਤਰੇ ਦੇ ਨਾਲ ਇਹ ਅੱਗ ਬੁਝਣੀ ਕੋਈ ਨਹੀਂ, ਉਹਨਾਂ ਆਖਿਆ ਤੇ ਫਿਰ ਕੀ ਕਰਨਾ ਇਹ ਚਾਹਨਾ ਮੈਂ ਇੱਕ ਕਤਰਾ ਇਹਨਾਂ ਨਵਾਂ ਮਿਲਾ ਕੇ ਸੱਟ ਕੇ
ਮਕਸਦ ਕਿਸੇ ਨੂੰ ਤਕਲੀਫ ਦੇਣ ਨਹੀਂ, ਸਾਡਾ ਮਕਸਦ ਸਿਰਫ ਇਹ 10 ਮੁਹਰਰਮ ਨੂੰ ਅਸੀਂ ਵੰਡ ਕਰਨੇ ਆ ਕਿ ਜ਼ਮਾਨੇ ਆਲੋਂ ਦੋ ਪਾਰਟੀਆਂ ਬਣ ਗਈਆਂ ਨੇ, 10 ਮੁਹਰਰਮ ਵਾਲੇ ਦਿਨ ਇੱਕ ਜ਼ਾਲਮ ਦੀ ਤੇ ਇੱਕ ਮਜ਼ਲੂਮ ਦੀ, ਤੇ ਅਸੀਂ ਸੀਨੇ ਤੇ ਹੱਥ ਮਾਰ ਕੇ ਤੇ ਹਿਮਾਇਤ ਦੇਵਾਂਗੇ, ਐ ਕਿਸੇ ਨੂੰ ਹਿਮਾਇਤ ਕਰਾਉਣੀ ਹੈ ਤਾਂ ਮੈਂ ਤੇਰੇ ਨਾਲ ਹਾਂ। ਅਸੀਂ 10 ਮੁਹਰਰਮ ਇੱਥੇ ਮਾਰ ਕੇ ਤੇ ਮਜ਼ਲੂਮ ਨੂੰ ਹਿਮਾਇਤ ਦੇਵਾਂਗੇ ਕਿ ਮੌਲਾ ਹੁਸੈਨ ਅਸੀਂ ਤੇਰੇ ਨਾਲ। ਇਬਰਾਹਿਮ ਜਾ ਕੇ ਸੱਟਿਆ ਅੱਗ ਵਿੱਚ, ਤੇ ਜਿਸ ਵਕਤ ਅੱਗ ਜਾ ਰਹੇ ਨੇ ਤੇ ਫਿਰ ਬਈ ਨਾਜ਼ਰ ਹੋ ਗਏ। ਜਨਾਬੇ ਗੱਲ ਲੰਬੀ ਨਾ ਹੋ ਜਾਵੇ, ਜਨਾਬ ਇਬਰਾਹਿਮ ਅਲੈਹਿਸ ਸਲਾਮ ਆਏ, ਹੱਲਕ ਹਾਜਤ ਯਾ ਇਬਰਾਹਿਮ, ਇਬਰਾਹਿਮ ਕੋਈ ਹਾਜਤ ਹੈ? ਫਰਮਾਇਆ ਹੈ, ਪਰ ਤੇਰੇ ਨਾਲ ਨਹੀਂ, ਤੂੰ ਤੇ ਨਾਲ, ਤੇਰੇ ਨਾਲ ਇਸ਼ਕ ਦੀ ਤਾਰ ਕਿਤੇ ਨਾ ਹੋ ਕੇ ਨਾਲ ਹੈ। ਤੇ ਆਖਿਆ ਬਈ ਅਗਰ ਆਖੇ ਤਾਂ ਫਿਰ ਮੈਂ ਤੇਰਾ ਪੈਗਾਮ ਪਹੁੰਚਾਵਾਂ। ਫਰਮਾਇਆ ਨਹੀਂ, ਬਸ ਇਤਨੇ ਕਾਫੀ ਕਿ ਉਹ ਵੇਖ ਰਹੇ ਹੈ। ਇਮਤਿਹਾਨ ਕਾਮਯਾਬ ਹੋ ਗਏ, ਦੋ ਇਮਤਿਹਾਨ ਹੋ ਗਏ, ਆਖਰੀ ਇਮਤਿਹਾਨ ਦੇ ਸਦਰ ਮੁਸਾਇਬ ਪੜਾ। ਅੱਲਾ ਨੇ ਤੀਸਰਾ ਇਮਤਿਹਾਨ ਲਿਆ ਇਬਰਾਹਿਮ ਦਾ, ਤੀਸਰਾ ਇਮਤਿਹਾਨ ਅੱਲਾ ਨੇ ਕੀਮਤੀ ਚੀਜ਼ ਦਾ ਲਿਆ, ਕੀਮਤੀ ਇਨਸਾਨ ਦਾ, ਜ਼ਿੰਦਗੀ ਦਾ ਸਰਮਾਇਆ ਹੁੰਦਾ ਹੈ ਔਲਾਦ। ਅੱਲਾ ਨੇ ਔਲਾਦ ਦਾ ਇਮਤਿਹਾਨ ਲਿਆ, ਅੱਲਾ ਨੇ ਔਲਾਦ ਦਿੱਤੀ, ਪਹਿਲੇ ਤਾਂ ਦਿੱਤੀ ਜਾ ਕੇ ਪਿਛਲੀ ਉਮਰ ਚ, ਤੇ ਜਿਸਲੇ ਬੰਦੇ ਨੂੰ ਫਸਦੇ ਔਲਾਦ ਮਿਲੇ ਨਾ ਤੇ ਫਿਰ ਉਸ ਨਾਲ ਬਹੁਤ ਜ਼ਿਆਦਾ ਮੁਹੱਬਤ। ਤੇ ਫਿਰ ਜਿਸ ਵਕਤ ਜਨਾਬ ਇਸਮਾਇਲ ਇਸਲਾਮ ਹੈ, ਅੱਲਾ ਨੇ ਔਲਾਦ ਦਿੱਤੀ ਤੇ ਉਹਨਾਂ ਨਾਲ ਲਗਾਓ ਬਹੁਤ ਜ਼ਿਆਦਾ, ਪਿਆਰ ਬਹੁਤ ਜ਼ਿਆਦਾ, ਉਸ ਬਹੁਤ ਜ਼ਿਆਦਾ। ਜਿਸ ਵਕਤ ਹੋ ਗਏ 18 ਸਾਲ ਦੇ, ਮਸ ਲੱਭਣ ਲੱਗ ਪਈ ਤੇ ਅੱਲਾ ਨੇ ਫਿਰ ਇਮਤਿਹਾਨ ਲਿਆ, ਔਲਾਦ ਦੇ ਇਮਤਿਹਾਨ ਲਿਆ, ਖਾ ਪਾਇਆ। ਬੇਟੇ ਕੋਲ ਆ ਕਹਿੰਦੇ ਨੇ, ਬੇਟਾ ਮੈਨੂੰ ਖਾਬ ਆਇਆ ਤੇ ਮੈਂ ਉਸਦੇ ਤਾਬੀਰ ਪੇਸ਼ ਕਰਨਾ ਚਾਹਾਂ। ਬਾਬਾ ਕਿਹੜਾ ਖਾਬ ਆਇਆ? ਪਰ ਮੈਂ ਖਾਬ ਵਿੱਚ ਤੇਰੀ ਗਰਦਨ ਤੇ ਅੱਲਾ ਦੇ ਰਜ਼ਾ ਵਾਸਤੇ ਛੁਰੀ ਚਲਾ ਰਿਹਾ। ਬੇਟੇ ਨੇ ਆ ਕੇ ਬਾਬਾ ਜਨ ਮੈਂ ਹਾਜ਼ਰ, ਹੁਣ ਹੀ ਚਲਾਓ। ਫਰਮਾਇਆ ਨਹੀਂ, ਇੱਥੇ ਛੁਰੀ ਚਲਾਉਣੀ ਜ਼ਰੂਰ ਹੈ, ਤਾਬੀਰ ਜ਼ਰੂਰ ਪੇਸ਼ ਕਰਨੀ, ਪਰ ਇੱਥੇ ਨਹੀਂ। ਬਾਬਾ ਕਿਸੇ? ਫਰਮਾਇਆ ਇੱਥੇ ਤੇਰੇ ਸਾਹਮਣੇ ਮਾਂ ਹੈ, ਤੇ ਮਾਂ ਨੂੰ ਬਰਦਾਸ਼ਤ ਨਹੀਂ ਹੋਵੇਗਾ, ਛੁਰੀ ਚਲਾਵੇ, ਲੇਕਿਨ ਮੈਂ ਨਾ ਦੇ ਮਕਾਮ ਤੇ। ਇਹ ਜਿੱਥੇ ਹੁਣ ਅੱਜ ਹੀ ਤੁੰਬਾ ਸਿਫਾ ਕਰਦੇ ਨਾ, ਇਹ ਜਾਏ ਜਿੱਥੇ ਜਨਾਬ ਇਸਮਾਇਲ ਦੀ ਗਰਦਨ ਤੇ ਛੁਰੀ ਚਲਾਏ। ਤੇ ਬਾਬਾ ਜਾਨ ਮੈਂ ਹਾਜ਼ਰ ਹਾਂ। ਜਨਾਬ ਇਬਰਾਹਿਮ ਅਲੈਹਿਸ ਸਲਾਮ ਫਰਮਾਇਆ, ਜਨਾਬ ਹਾਜ਼ਰਾਂ ਨੂੰ ਕਿ ਬੇਟੇ ਨੂੰ ਤਿਆਰ ਕਰੋ, ਖੂਬਸੂਰਤ ਲਿਬਾਸ ਪਵਾਓ। ਇਬਨ ਆਖਿਆ ਕਿ ਇਬਰਾਹਿਮ ਕਿੱਥੇ ਜਾਣਾ? ਫਰਮਾਇਆ ਅਸੀਂ ਮਹਿਮਾਨ ਜਾਣਾ ਹੈ ਇੱਕ ਦੋਸਤ ਕੋਲ। ਬੀਬੀ ਆਖਰ ਮਾਵਾਂ ਮਾਵਾਂ ਹੁੰਦੀਆਂ ਨੇ। ਬੀਬੀ ਜਿਸ ਵਕਤ ਵੇਖਿਆ ਨਾ ਸਮਾਨ, ਸਮਾਨ ਸਫਰੀ, ਛੁਰੀ ਵੇਖੀ, ਰੱਸੀ ਵੇਖੀ, ਤੇ ਬੀਬੀ ਨੇ ਆਖਿਆ ਕਿ ਇਬਰਾਹਿਮ ਅਗਰ ਨਾਰਾਜ਼ ਨਾ ਹੋ ਤੇ ਨਾਲ ਮੈਂ ਵੀ ਲੱਗੀ ਆਵਾਂ। ਫਰਮਾਇਆ ਨਹੀਂ, ਵਾਅਦਾ ਉੱਥੇ ਸਿਰਫ ਦੋ ਦਈਏ। ਇੱਕ ਦੀ ਕੋਈ ਸ਼ਚਾਉਂਦੇ ਨੇ ਰੱਖਦੇ ਨੇ ਸ਼ਬ ਕਿਤਾਬ ਲਿਖਦੇ, ਤ੍ਰੇ ਦਫਾ ਜਨਾਬੇ ਹਾਜ਼ਰਾਂ ਨੂੰ ਆਖਣਾ ਪਿਆ ਇਬਰਾਹਿਮ ਨੇ, ਤ੍ਰੇ ਦਫਾ ਕਿ ਇਸਮਾਇਲ ਨੂੰ ਤਿਆਰ ਕਰੋ, ਅਸਾਂ ਜਾਣਾ ਮੈਂ, ਔਰ ਮੈਨੂੰ ਕੁਰਾਨ ਦੀ ਕਸਮ ਹੈ ਕਰਬਲਾ, ਇੱਕ ਦਫਾ ਵੀ ਹੁਸੈਨ ਨੂੰ ਨਹੀਂ ਆਖਣਾ ਪਿਆ, ਅਕਬਰ ਨੂੰ ਤਿਆਰ ਕਰੋ, ਮਾਂ ਆਪ ਹੀ ਪੁੱਤਰ ਤਿਆਰ ਕੀਤਾ। ਮੈਂ ਕਹਿਣਾ ਕੁਰਬਾਨ ਕਰਾਂ ਕਰਬਲਾ ਵਾਲੀਆਂ ਮਾਵਾਂ ਤੋਂ, ਹਰ ਮਾਂ ਦੀ ਕੋਸ਼ਿਸ਼ ਹੈ ਪਹਿਲੇ ਮੇਰਾ ਪੁੱਤਰ ਕੁਰਬਾਨ ਹੋ। ਜਨਾਬ ਇਬਰਾਹਿਮ ਇਸਮਾਇਲ ਨੂੰ ਨਾਲ ਲੈ ਕੇ ਮਿਨਾ ਦੇ ਮਕਾਮ ਤੇ ਆ ਗਏ। ਬੇਟਾ ਮੈਂ ਸਿਫਾ ਕਰਨਾ ਹੈ, ਇਹ ਕਰਕੇ ਲੈ ਕੇ ਬਾਬਾ ਹਾਜ਼ਰ ਹਾਂ। ਮਾਇਆ ਨਹੀਂ, ਇੰਨਾ ਲੇਟ ਆਖਰ ਮੈਂ ਪਿਓ ਹਾਂ, ਮੇਰਾ ਹੌਸਲਾ ਨਹੀਂ, ਬਾਬਾ ਕੀ ਕਰਾਂ? ਫਰਮਾਇਆ ਜਿੱਥੇ ਹੱਥ ਰੱਖਣੇ ਨੇ ਹੱਥ ਰੱਖ ਲੈ, ਜਿੱਥੇ ਪੈਰ ਰੱਖਣੇ ਨੇ ਪੈਰ ਰੱਖ ਲਾ, ਨਾ ਤੇਰੇ ਹੱਥ ਲੈਣ ਨਾ ਤੇਰੇ ਪੈਰ ਲੈਣ। ਬਾਬਾ ਜਾਨ ਮੇਰੇ ਵਸ ਚ ਮੈਂ ਪੇਸ਼ ਕਰ ਦਿੱਤੀ ਹੈ, ਜਿਸ ਵਕਤ ਛੁਰੀ ਚੱਲੇਗੀ ਖੂਨ ਨਿਕਲੇਗਾ,
दर्द होगी, हाथ भी तड़पणगे, पैर भी तड़पणगे, मेरे बस च नहीं है। तो जनाब इब्राहिम अलैहि सलाम ने रस्सी नाल हाथ भी बन दिते, पैर भी बन दिते। जेडे हाजिर बैठे हो, हाथ पैर बन के ते जनाबे इस्माइल नु आख्या, भाई हुण उल्टा लेट जा, ए सामने नहीं कर दे, छुरी चलाए, ए पिछले पास चलाए, ए सामने पुत्र दा चेहरा वेख नहीं सकता, इस वक्त उल्टा लिटा लिया ना, ते बाबा हुण छुरी चलाओ। पर मैं एक मिनट रुक जा, वेख्या मेरे आले पास जेडे हाजिर बैठे थोड़ी हाय निकल जासे। फरमाया एक मिनट रुक पाया, बाबा की करना है? फरमाया एक तेरे वास च नहीं है ते एक मेरे वास च नहीं है। अपने अखी ते पट्टी पत्ती ते फरमाया वेख इस बार करना मेरे वास च भी नहीं। जिस वक्त अखा ते पट्टी बन के ते जनाब इब्राहिम छुरी चलावण दा इरादा कीता ना, ते उत्थे इमाम हुसैन दी आवाज आई, मेरा मालिक आखे ते मैं इस तो वड्डी कुर्बानी पेश कर सकता। ਇਹ ਕੁਰਬਾਨੀ ਵੀ ਛੋਟੀ ਕੁਰਬਾਨੀ ਨਹੀਂ ਹੈ ਦਾਦਾ ਇਬਰਾਹੀਮ ਦੀ, ਲੇਕਿਨ ਮੈਂ ਹੁਸੈਨ ਇਸ ਤੋਂ ਵੱਡੀ ਕੁਰਬਾਨੀ ਦੇ ਸਕਣਾ। ਆਵਾਜ਼ ਧੋਈ ਦੇ, ਹੁਸੈਨ ਇਸ ਤੋਂ ਵੱਡੀ ਕਿਹੜੀ ਕੁਰਬਾਨੀ ਦੇ ਸੇ? ਫਰਮਾਇਆ ਮਾਲਿਕ ਇਹ ਵੇਖ ਇਬਰਾਹੀਮ ਨੇ ਅੱਖਾਂ ਤੇ ਪੱਟੀ ਬੱਧੀ ਹੈ, ਪੁੱਤਰ ਦੇ ਹੱਥ ਪੈਰ ਬੱਧੇ ਨੇ, ਮਾਂ ਤੋਂ ਲੁਕਾ ਕੇ ਲੈ, ਮੈਂ ਹੁਸੈਨ ਵਾਅਦਾ ਕਰਨਾ ਨਾ ਮਾਂ ਤੋਂ ਲੁਕਾ ਕੇ ਲੈ ਆਵਾਂਗਾ, ਜਦੋਂ ਮੈਂ ਕੁਰਬਾਨੀ ਦੇਵਾਂਗਾ ਨਾ ਮੇਰੀਆਂ ਅੱਖੀ ਤੇ ਪੱਟੀ ਹੋਵੇਗੀ ਨਾ ਮੇਰੇ ਪੁੱਤਰ ਦੇ ਹੱਥ ਤੇ ਪੈਰ ਬੱਧੇ ਹੋਣਗੇ। ਅੱਲਾਹੁ ਅਕਬਰ! ਉੱਥੇ ਹੁਸੈਨ ਵਾਅਦਾ ਕੀਤਾ ਹੈ, ਵਾਅਦੇ ਤੋਂ ਹੀ ਨਹੀਂ, ਜਬਰੀਲ ਤੁਮ ਬਚਾ, ਇਸਮਾਈਲ ਨੂੰ ਬਚਾ। ਅੱਲਾਹ ਕਹੇ ਤੁਮ ਬਸ ਜ਼ਿਬਾ ਹੋ ਗਿਆ, ਇਸਮਾਈਲ ਬਚ ਗਿਆ। ਜਿਸ ਵਕਤ ਛੁਰੀ ਚੱਲੀ ਨਾ ਤੇ ਖੂਨ ਤਾਜ਼ਾ ਆਇਆ ਹੱਥਾਂ ਤੇ ਫਿਕਰੀ ਮੁਹੱਬਤ ਨੇ ਜੋਸ਼ ਮਾਰਿਆ, ਪੱਟੀ ਖੋਲੀ, ਸਾਹਮਣੇ ਬੇਟਾ ਜ਼ਿੰਦਾ ਖੜਾ ਹੈ। ਤੁਮ ਬਸ ਜ਼ਿਬਾ ਹੋ ਗਿਆ, ਮੇਰਾ ਮਾਲਕ ਮੇਰੀ ਕੁਰਬਾਨੀ ਕਬੂਲ ਨਹੀਂ। ਫਰਮਾਇਆ ਪੁੱਤਰ ਲੈ ਤੇ ਘਰ ਤੁਰ ਜਾ, ਮੈਨੂੰ ਇਸ ਤੋਂ ਵੱਡੀ ਕੁਰਬਾਨੀ ਮਿਲ ਗਈ। ਮਰਹਬਾ, ਬਿਸਮਿਲਲਾ ਕਰਾਂ, ਫਰਮਾਇਆ ਘਰ ਤੁਰ ਜਾ, ਇਸ ਤੋਂ ਵੱਡੀ ਕੁਰਬਾਨੀ ਮਿਲ ਗਈ। ਬਸ ਪੰਜ ਜਾਂ ਚਾਰ ਮਿੰਟ ਹੋਰ, ਮੇਰਾ ਮਾਲਕ ਇਸ ਤੋਂ ਵੱਡੀ ਕੁਰਬਾਨੀ, ਪੁੱਤਰ ਨੂੰ ਕੁਰਬਾਨ ਕਰਨਾ ਇਸ ਤੋਂ ਵੱਡੀ ਕਿਹੜੀ ਕੁਰਬਾਨੀ ਹੋ ਸਕਦੀ? ਪਰ ਮੈਂ ਬੜੀ ਵੱਡੀ ਕੁਰਬਾਨੀ ਦਿੱਤੀ, ਲੇਕਿਨ ਇਸ ਤੋਂ ਵੱਡੀ ਕੁਰਬਾਨੀ ਧੋਖੀ ਤੇ ਪੱਟੀ ਬੱਧੀ, ਪੁੱਤਰ ਦੇ ਹੱਥ ਪੈਰ ਬੱਧੇ, ਮਾਂ ਤੋਂ ਲੁਕਾ ਕੇ ਲਾਇਆ। ਇਸ ਤੋਂ ਵੱਡੀ ਕੁਰਬਾਨੀ ਉਹ ਮਿਲ ਗਈ ਹੈ ਜਿੱਥੇ ਨਾ ਅੱਖੀ ਤੇ ਪੱਟੀ ਹੋ ਸੀ, ਨਾ ਹੱਥ ਪੈਰਾਂ ਵਿੱਚ ਰੱਸੀਆਂ ਹੋ ਸਨ, ਮਾਂ ਸਾਹਮਣੇ ਵੇਖਦੀ ਪਈ ਸੀ। ਮਾਲਕ ਇਹ ਕਿਵੇਂ ਹੋ ਸਕਦਾ ਹੈ? ਫਰਮਾਇਆ ਮੈਂ ਵਿਖਾਵਾਂਗਾ, ਵਕਤ ਆਵੇਗਾ ਮੈਂ ਵਿਖਾਵਾਂਗਾ। ਮੁੱਕ ਕੇ ਮੇਰੀ ਮਜਲਿਸ ਚੜ ਪਿਆ ਦਾਵੇਂ ਦਾ ਦੀਨ, ਪੈ ਕੇ ਪਾ ਕੇ ਬਤੂਲ ਤੇ ਲੁੱਟ, ਮੈਂ ਸਦਕੇ ਮਜਲੇ ਹਾਜ਼ਰ ਬੈਠੋ ਤੁਹਾਡੇ ਹੈ ਨਿਕਲ ਗਈ ਹੈ। ਲੈ ਪਿਆ ਹੁਸੈਨ ਦਾ ਸੋਹਣਾ ਪੁੱਤਰ ਅਕਬਰ, ਜੇ ਤਾਂ ਸੋਹਣਾ ਹੈ ਕਰਕੇ ਆਉਣ ਵਾਲਾ ਏਡਾ ਔਖਾ ਲੱਥ। ਕਰਬਲਾ ਵਿੱਚ ਦੋ ਹਸਤੀਆਂ ਹੀ ਨੇ, ਮੈਂ ਕਜੂਸੇ ਨਾ ਕਰਾਂ ਤੇ ਗੱਲ ਜ਼ਰੂਰ ਪੜਾ, ਦੋ ਹਸਤੀਆਂ ਨੇ। ਨਾਸਿਰ ਟੈਮ ਆਪਣੇ ਘੋੜੇ ਨੂੰ ਆਖਿਆ ਤੇਜ਼ ਦੌੜ, ਇੱਕ ਜਨਾਬੇ ਅਬਾਸ ਨੇ ਜਿੰਨਾ ਆਖਰੀ ਟਾਈਮ ਜਿਸ ਵਕਤ ਮਸ਼ਕ ਵਿੱਚ ਪਾਣੀ ਵਹਿ ਗਿਆ ਨਾ, ਤੇ ਫਰਮਾਇਆ ਹੁਣ ਤੇਜ਼ ਦੌੜ, ਬੋਲਾ ਕਿਹੜੇ ਪਾਸੇ? ਫਰਮਾਇਆ ਫੌਜਾਂ ਦੇ ਪਾਸੇ। ਬੋਲਾ ਫੌਜਾਂ ਨੇ ਕਿਉਂ ਦੌੜਾ? ਫਰਮਾਇਆ ਆਸ ਤਾਂ ਮੁੱਕ ਗਈ ਹੈ ਨਾ। ਦੂਜੇ ਨੇ ਜਨਾਬੇ ਅਲੀ ਅਕਬਰ ਜਿੰਨਾ ਆਖਰੀ ਟਾਈਮ ਘੋੜੇ ਨੂੰ ਆਖਿਆ ਹੁਣ ਤੇਜ਼ ਦੌੜ, ਅਮੀਰ ਹਾਏ ਕਰਕੇ ਰਮਨ ਵਾਲਾ, ਉਹ ਤੂੰ ਅਕਬਰ ਜਾਣ ਪਿਆ ਕਿ ਤੂੰ ਹੁਸੈਨ ਤੁਰ ਪਿਆ। ਜਿਤਨੇ ਸ਼ਹੀਦ ਨੇ ਕਰਬਲਾ ਦੇ, ਹਰ ਸ਼ਹੀਦ ਦੀ ਲਾਸ਼ ਤੇ ਹੁਸੈਨ ਗਏ ਨੇ, ਸਾਹਿਬ ਕਿਤਾਬ ਲਿਖਦਾ ਸਰ ਚਾ ਕੇ ਐਂ ਕਰਕੇ ਡੋਲੀ ਚ ਰੱਖੇ,
ਚਿਹਰੇ ਤੂੰ ਅਪਾਹ ਦੇ ਨਾਲ ਗੁੜ ਸਾਫ਼ ਕੀਤੀ ਹੈ ਤੇ ਫਿਰ ਉਸ ਨੂੰ ਇਸ਼ਾਰਾ ਕੀਤਾ, ਓ ਵੇਖ ਹੌਜ਼ੇ ਕੌਸਰ ਤੇ ਮੇਰਾ ਨਾਨਾ ਤੇਰੇ ਇੰਤਜ਼ਾਰ ਚ ਖੜਾ ਹੈ। ਮੇਰੇ ਆਉਣ ਦਾ ਇੰਤਜ਼ਾਰ ਨਾ ਕਰੇ, ਡਿੱਗਰ ਮੈਂ ਆ ਵੈਸਾ ਕੌਸਰ ਪੀ ਲਵੇ। ਅੱਲਾ ਕਹਵਾ ਸਾਰਿਆਂ ਪੀਤੀ ਹੈ ਲੇਕਿਨ ਅਬਾਸ ਨਹੀਂ ਪੀਤੀ। ਕਿਵੇਂ ਪੀਵਾਂ ਹੁਸੈਨ ਦੇ ਬਚੜੇ ਦੱਸੇ, ਹੁਸੈਨ ਦੇ ਦੇਹ ਦੱਸੀਏ। ਮੈਂ ਕਾਇਨਾਤ ਕੁਰਬਾਨ ਕਰਾਂ ਅਬਾਸ ਦੇ ਵਫਾ ਤੋਂ, ਰੋਵਾਂ ਨਾਲੋਂ ਹਰ ਕਈ ਦੇ ਚਿਹਰੇ ਤੋਂ ਧੂੜ ਸਾਫ਼। ਹੁਸੈਨ ਆਪ ਕੀਤੇ ਜਦਾਂ ਅਕਬਰ ਦੇ ਲਾਸ਼ ਤੇ ਆਏ ਨਾ, ਤੇ ਅਕਬਰ ਅੱਗੇ ਵੱਧ ਕੇ ਆਉਂਦੇ ਨੇ, ਬਾਬਾ ਚਿਹਰਾ ਨੇੜੇ ਕਰੋ, ਤੁਹਾਡੇ ਚਿਹਰੇ ਤੋਂ ਮੈਂ ਧੂੜ ਸਾਫ਼ ਕਰਾਂ। ਤੁਹਾਡੇ ਚਿਹਰੇ ਤੇ ਧੂੜ ਕਿਉਂ ਹੈ? ਫਰਮਾਇਆ ਅਕਬਰ ਇਹ ਦੱਸ ਕਿਤਨੀ ਵਾਰੀ ਜਣਿਆ? ਬਾਬਾ ਮੈਂ ਇੱਕ ਵਾਰੀ ਜਣਿਆ। ਤੇ ਫਰਮਾਇਆ ਤੂੰ ਇੱਕ ਵਾਰੀ ਜਣਿਆ, ਮੈਂ ਖੈਮਾ ਤੋਂ ਲੈ ਕੇ ਤੇਰੇ ਆਵਣ ਤਈ ਹਰ ਕਦਮ ਤੇ ਜਣਦਾ ਆਇਆ। ਅਕਬਰ ਮੈਂ ਜਣਦਾ ਲਾਲਮ ਹੱਸਦੇ ਅੱਲਾਹ ਅਕਬਰ ਤੇ ਬਾਬਾ ਨਾ ਉਹ ਕਿਉਂ ਆਇਓ? ਫਰਮਾਇਆ ਮਜਬੂਰੀ ਹੈ, ਜ਼ਿਬੇ ਅਜ਼ੀਮ ਦਾ ਵਾਅਦਾ ਕੀਤਾ ਹਾ, ਉਹ ਵਾਅਦਾ ਪੂਰਾ ਕਰਨਾ ਹੈ। ਅਕਬਰ ਉਹ ਵੇਖ ਦਾਦਾ ਇਬਰਾਹਿਮ ਆਇਆ ਕਰੇ, ਦਾਦਾ ਇਸਮਾਇਲ ਆਇਆ ਕਰੇ, ਅੰਮਾ ਹਾਜ਼ਰਾ ਹੀ ਖੜੀਏ, ਤੇਰਾ ਨਾਨਾ ਸਾਰ ਸ਼ਬਦਕ ਨਬੀ ਕਤਾਰ ਬਣਾਈ ਖੜੇ ਨੇ। ਅਕਬਰ ਮੈਂ ਬਖਸ਼ੇ ਛਿਕਣੀ। ਅਕਬਰ ਜਿੱਥੇ ਹੱਥ ਰੱਖਣੇ ਨੇ ਮੁਕੇ ਮਜਲਿਸ ਦੋ ਸਤਰਾਂ ਮੈਂ, ਜਿੱਥੇ ਹੱਥ ਰੱਖਣੇ ਨੇ ਰੱਖ ਲੈ, ਜਿੱਥੇ ਪੈਰ ਰੱਖਣੇ ਨੇ ਰੱਖ ਲੈ। ਅਕਬਰ ਮੈਂ ਵਾਅਦਾ ਕੀਤਾ ਹਾਂ, ਮੈਂ ਵੱਡੀ ਕੁਰਬਾਨੀ ਪੇਸ਼ ਕਰ ਸਕਦਾ, ਜਿਹੜੇ ਅਜ਼ੀਮ ਕੁਰਬਾਨੀ ਪੇਸ਼ ਕਰ ਸਕਦਾ। ਅਕਬਰ ਕਾਇਨਾਤ ਹੱਲੇ ਤਾਂ ਹੱਲੇ, ਅਕਬਰ ਤੇਰਾ ਹੱਥ ਨਾ ਹੱਲੇ, ਤੇਰਾ ਪੈਰ ਨਾ ਹੱਲੇ। ਰੋਣ ਨਾਲੋਂ ਅਕਬਰ ਆਦਖੜਾ, ਬਾਬਾ ਜਿਵੇਂ ਦਿਲ ਲਾਤੇ ਪਰਛੀ ਛਿਕ, ਪਰਛੀ ਦੀਆਂ ਤ੍ਰੈ ਨੁਕਾਂ ਮੇਰੀਆਂ ਪਸਲੀ ਚ ਫਸ ਗਈਆਂ। ਬਾਬਾ ਮੈਂ ਵਾਅਦਾ ਕਰਦਾ ਪਿਆ, ਜ਼ਮੀਨ ਹੱਲੇ ਤਾਂ ਹੱਲੇ, ਅਕਬਰ ਨਾ ਹੱਲਸੀ। ਅਕਬਰ ਦੇ ਹੱਥ ਤੇ ਪੈਰ ਜ਼ਮੀਨ ਤੇ, ਹੁਸੈਨ ਪਹਿਲਾ ਹਲਾਵਾ ਦਿੱਤਾ। ਮੈਨੂੰ ਮੈਂਬਰ ਦੀ ਕਸਮ ਹੈ, ਸ਼ਬੀਰ ਪਹਿਲਾ ਹਲਾਵਾ ਦਿੱਤਾ ਹੈ, ਕਰਬਲਾ ਦੀ ਜ਼ਮੀਨ ਹੱਲਣ ਲੱਗ ਗਈ ਹੈ। ਹੈ ਕਰ ਕਰਵਾਉਣ ਵਾਲਾ ਤੂੰ ਜਾ ਹਲਾਵਾ ਦਿੱਤਾ ਹੈ, ਲਾਦਾਰ ਚਾਲਣ ਲੱਗ ਪਿਆ ਹੈ, ਫਰਿਸ਼ਤਿਆਂ ਤਸਬੀਆਂ ਛੋੜ ਦਿੱਤੀਆਂ ਨੇ, ਹੋਰਾਂ ਨੇ ਜੰਨਤ ਜੰਨਤ ਛੋੜ ਦਿੱਤੀ ਹੈ। ਰੋਣਾ ਲਾ ਤੂੰ ਜਾ ਹਲਾਵਾ ਕਦੇ ਨੇ ਆਣ ਜੋ ਅਕਬਰ ਦੇ ਹਵਾਲਾ ਨੇ, ਬਾਬਾ ਕਰ ਮੈਂ ਲਾਹੌਰ
ਤੇਰੀ ਕੋਸ਼ਿਸ਼ ਕਰੀ ਮੇਰੇ ਗਲ ਚ ਪਈ ਪਾ ਮੈਂ ਤੈਨੂੰ ਜ਼ਿੰਦਾ ਖੈ ਮੈਂ ਲੈ ਜਾਵਾਂ ਬਾਬਾ ਕੇ ਵਜੈ ਫਰਮਾਇਆ ਮੈਂ ਭੈਣਾਂ ਨਾਲ ਵਾਦਾ ਕਰਾਇਆ ਤੈਨੂੰ ਜ਼ਿੰਦਾ ਮੈਂ ਲੈ ਜਾ ਅਕਬਰ ਵਾਲਾ ਬਾਬਾ ਨਰਾਲ ਨਾ ਹੋਵੇ ਇੱਕ ਵਾਰੀ ਵਾਦ ਦੱਸਾ ਸਤਵੰਜਾ ਸਾਲ